25 50 एक नवी वैब सीरीज़ आ रही है प्रीत हरपाल नूं तुसीं नए रूप विच उत्थे देखण नूं मिलणगे। प्रीत हरपाल जी साडे नाल आ। प्रीत हरपाल जी पहला तो साडा दैनिक सवेरा ते बहुत बहुत स्वागत। थैंक यू वेरी मच ते दैनिक सवेरा दी सारी टीम नूं अभिषेक भाजी नूं मेरे वल्लों सत श्री अकाल ते मेरे सारे देख रहे जिहड़े दैनिक सवेरा दे दर्शक ने उहनां नूं प्यार भरी सत श्री अकाल। प्रीत हरपाल जी मैं देख रहा सीगा कहिंदे इंटरनेट दे उत्ते भी कोविड तो पहला सुनिया फिल्मा आई हैं पर कोविड तो बाद वैब सीरीज जड़ी है आ रही है की गल कोविड करके थोड़ा जहा ठल पै गया या की रीज़न रहा? कोविड करके तो पूरी दुनिया नूं ठल पै गया काम पहला स्लो होया पर चलो हुण काम सारयां दा परमात्मा इदां रखे के क्योंकि काम तो बिना कुछ नहीं है। काम है तो सर्वाइव आ तो जिंदगी सर्वाइवल जरूरी है। ओबियसली थोड़ा स्लो होया सी उस टाइम काम सारयां दा पर हुण टच वुड बहुत वधिया आ ते इदा ही रवे परमात्मा इदा दी आफत कोई लैके ना आवे यही दुआ करते हैं। अच्छा मैनू जिदा पता लग्या भी 25 50 विच थोड़ा रूप ही नवा हैगा इस तो पहला लोकां ने सुनो उस एक की हैगा थोड़ा जिहा मैनू दसो दर्शकां नू दसो खुल के भी है कि इहदे विच मैनू एक किरदार मिलिया जिहड़ा मैं हुण तक ना किसी गाने च ते ना किसी फिल्म च निभाया। एक पुलिस ऑफिसर दा किरदार जिहड़ा आ ओह निभा रहा हाँ जी। सो मैनू लगदा भी तुम सोचते हो भी कद काठी उड्डी है नहीं अभी फिल्म च दिखा दें होंने थोड़ा कैमरा उस एंगल पर रख के है ना तुम तो माशाल्लाह उस लम्बे हो तो बट ए भी जिमें असी पिछे फिल्म दे की पिंडला स्कूल तो ताजवीर उन्होंने उस मेरा काम करने का तरीका स्टाइल देखा। कई बार तुम काम वधिया करते होंगे पर लोगों की नज़र ही नहीं चढ़ते है ना तो वो सियाणा बंदा जिहड़ा हुंदा उहनूं ए पता लग जांदा कि यार भी भाजी कर सकते हैं काम है ना इदा का। सो उन्होंने मैंने फोन किया तीन चार दिन पहले भाजी आप प्रोजेक्ट कर रहे हैं भी मैं हूँ तो समा नहीं है मेरे को मैंने जाना पेगा मैं तो जाना वापस कहते नहीं नहीं भाजी आप वैब सीरीज स्टार्ट कर रहे हैं 25 50 पोस्टर भेज रहे हैं। पोस्टर उन्होंने देखा मैं अच्छा यार वधिया पोस्टर सगा मैं है कि प्लैन की है कहते भी 3 दिन का शूट अपना कि आप पायलट बना उस तो बाद इनू कंटिन्यू उदो करा जो लोगों वालों रिस्पोंस आऊगा मुहब्बत मिलेगी तो फिर आप इनू अगे बनावे अदरवाइज़ फिर कुछ होर प्लैन करा। मैं क्या ठीक है आपां तां पॉजिटिव सोच के करना है कि आपां जिहड़ी चीज़ करनी है वो लोगों ने देखनी देखनी है। सो आपां उस मूड च काम कर रहे हैं हुण साडा 3 दिन का शूट आ ते इहनूं स्टार्ट कर रहे हैं। असीं सोचे नहीं सी एडा वड्डा ताम झाम करांगे प्रेस कॉन्फ्रेंस ये वो बट इन्हां ने प्लैन कर ली टीम ने ते चलो वधिया होया सारयां नाल एक इंट्रैक्शन हो गया। इसका मतलब जब पुलिस आ जाए फिर चोर जां वो वाला तां किरदार होएगा इसका मतलब बड़े मेजर किरदार ने जी पुलिस गैंगस्टर चोर। अच्छा गैंगस्टर गैंगस्टर भी है गया बच्चे हाँ चोर हो गए अपना मतलब देखो चोर पुलिस का भी एक साढ़े समाज का हिस्सा ने। सो भी जिथे जिथे धुप है उत्थे छां आ। सो मैं लगता भी वो जिहड़ा समाज है समाज के फिल्मां निकलदियाँ उन्होंने वैब सीरीज़ निकलदियाँ। सो वैब सीरीज किसी रियल स्टोरी के उत्ते नहीं किसी गैंगस्टर के उत्ते या किसी पुलिस वाले ऑफिस की कहानी लैके ये असी पुलिस का जो किरदार है उन्होंने पॉजिटिव दिखा रहे हैं। बहुतियां फिल्मां लोग इंजॉय करते हैं कि जिहड़ा कोई क्रिमिनल बंदा या कोई मतलब उन्हूं लोग ज़्यादा लाइक करते एग्रेशन नूं ज़्यादा पसंद करते हैं पर मैं लगता कि अल्टीमेटली जिहड़ी चीज़ है वो जिहड़ी चीज़ां नूं असीं प्रोट मतलब जिहड़ियां मान लो किसी ने किसी का मर्डर करता है ना वो हो सकता कि कुछ लोगों को टुंबदा हो बंदा चकता बट अल्टीमेटली उहदी जिहड़ी सल्यूशन है वो पुलिस ने कढ़ना है। या ਅਸੀਂ ਸਭ ਤੋਂ ਪਹਿਲੇ ਪੁਲਿਸ ਨੂੰ ਹੀ ਕਾਲ ਕਰਦੇ ਹਾਂ ਕੋਈ ਵੀ ਗੱਲ ਹੋ ਜਾਏ ਹੈਪਨ ਹੋ ਜਾਏ ਮੈਂ ਪੁਲਿਸ ਨੂੰ ਸਭ ਤੋਂ ਪਹਿਲੇ ਕਾਲ ਕਰਦਾ 100%। ਸੋ ਮੈਨੂੰ ਲੱਗਦਾ ਵੀ ਸਮਾਜ ਦੇ ਵਿੱਚ ਜਿਹੜੀਆਂ ਪ੍ਰੋਟੈਕਟ ਕਰਨ ਵਾਲੀਆਂ ਚੀਜ਼ਾਂ ਉਹਨਾਂ ਨੂੰ ਪ੍ਰਮੋਸ਼ਨ ਮਿਲਣਾ ਚਾਹੀਦਾ ਉਹਨਾਂ ਨੂੰ ਪ੍ਰਮੋਟ ਕਰਨਾ ਚਾਹੀਦਾ ਉਹਨਾਂ ਦੀ ਪੋਜ਼ਿਟਿਵ ਸਾਈਡ ਦਿਖਾਉਣੀ ਚਾਹੀਦੀ ਹੈ। ਬਿਲਕੁਲ। ਸੋ ਬਹੁਤ ਸਾਰੇ ਪੁਲਿਸ ਆਫਿਸਰ ਇਹੋ ਜਿਹੇ ਮੇਰੇ ਮਿੱਤਰ ਨੇ ਮੈਂ ਵੇਖਦਾ ਕਿ ਉਹਨਾਂ ਦੀਆਂ ਰਿਸਪੋਂਸੀਬਿਲਿਟੀਜ਼ ਕਿੰਨੀਆਂ ਮਤਲਬ ਵੀ ਜਦੋਂ ਦਿਲ ਕਰਦਾ ਫੈਮਿਲੀ ਨੂੰ ਟਾਈਮ ਨਹੀਂ ਦੇ ਸਕਦੇ ਜਦੋਂ ਦਿਲ ਕਰਦਾ ਉਹਨਾਂ ਨੂੰ ਬੁਲਾ ਲਿਆ ਜਾਂਦਾ ਹੈ ਨਾ। ਸੋ ਉਹਨਾਂ ਦੀਆਂ ਉਹ ਵੀ ਮਤਲਬ ਤਕਲੀਫਾਂ ਨੇ ਕਿ ਉਹਨਾਂ ਦੀ ਆਪਣੀ ਇੱਕ ਪਰਸਨਲ ਲਾਈਫ ਜਿਹੜੀ ਆ ਉਹ ਸਾਡੇ ਸਾਰਿਆਂ ਵਾਸਤੇ ਸਾਡੇ ਸਮਾਜ ਵਾਸਤੇ ਲੋਕਾਂ ਵਾਸਤੇ ਉਹ ਡਿਸਟਰਬ ਰਹਿੰਦੀ ਹੈ ਕਰਦੇ ਸਾਡੇ ਵਾਸਤੇ ਨੇ ਹੈ ਨਾ। ਸੋ ਇਸ ਕਰਕੇ ਮੈਨੂੰ ਲੱਗਦਾ ਵੀ ਉਹ ਸਾਈਡ ਵੀ ਦਿਖਾਉਣੀ ਚਾਹੀਦੀ ਆ ਅਤੇ ਓਬਵੀਅਸਲੀ ਤਾਜਵੀਰ ਉਹਨਾਂ ਨੇ ਮੈਨੂੰ ਇੱਕ ਵਧੀਆ ਕਿਰਦਾਰ ਦਿੱਤਾ ਅਤੇ ਮੈਂ ਨਿਭਾਊਂਗਾ। ਅਤੇ ਪ੍ਰੀਤ ਹਰਪਾਲ ਨੇ ਵੀ ਕੁਛ ਆਪਣੇ ਆਪ 'ਚ ਚੇਂਜ ਲਿਆਂਦਾ ਜਦੋਂ ਕਿਰਦਾਰ ਦੇ ਬਾਰੇ ਗੱਲ ਚੱਲ ਪਈ ਅਤੇ ਨਵਾਂ ਕਿਰਦਾਰ ਆ ਤਾਂ ਕੁਛ ਪ੍ਰੀਤ ਹਰਪਾਲ ਨੇ ਵੀ ਸੋਚਿਆ ਵੀ ਹਾਂ ਯਾਰ ਕਿਸੇ ਪੁਲਿਸ ਵਾਲੇ ਜਿੱਦਾਂ ਤੁਸੀਂ ਕਿਹਾ ਵੀ ਦੋਸਤੀ ਵੀ ਹੈਗੀ ਆ ਚੱਲ ਯਾਰ ਉਹਨਾਂ ਕੋਲ ਬਹਿ ਕੇ ਉਹਨਾਂ ਦਾ ਚਾਲ ਢਾਲ ਦੇਖੀਏ ਕਿੱਦਾਂ ਚੱਲਦੇ ਆ ਉੱਠਦੇ ਆ ਬੈਠਦੇ ਆ। ਮੈਂ ਹੁਣ ਪਰਸੋਂ ਚੌਥ ਦਾ ਮੈਨੂੰ ਪਤਾ ਲੱਗਿਆ ਜਦੋਂ ਦਾ ਕਿ ਮੈਂ ਕੋਈ ਪੁਲਿਸ ਦਾ ਕਿਰਦਾਰ ਕਰ ਰਿਹਾ ਅਤੇ ਮੈਂ
ਉਦਾਂ ਦੇ ਸੀਰੀਅਲ ਦੇਖ ਰਿਹਾ ਜਾਂ ਜਿੱਦਾਂ ਕ੍ਰਾਈਮ ਪੈਟਰੋਲ ਦੇ ਵਿੱਚ ਪੁਲਿਸ ਵਾਲਾ ਦਾ ਹੁੰਦਾ ਨਾ ਉਹ ਕਿਵੇਂ ਉਹ ਗੱਲ ਕਰਦੇ ਆ ਉਹਨਾਂ ਦਾ ਵੇ ਆਫ ਟਾਕਿੰਗ ਹੁੰਦਾ ਜਾਂ ਉਹ ਥੋੜ੍ਹਾ ਰੂਪ ਨਾਲ ਗੱਲ ਕਰਦੇ ਨੇ ਉਹਨਾਂ ਨੂੰ ਓਬਜ਼ਰਵ ਕਰਨ ਦੀ ਕੋਸ਼ਿਸ਼ ਕਰ ਰਿਹਾ ਅਤੇ ਬਾਕੀ ਕਰਨਾ ਦੇ ਬੰਦੇ ਨੇ ਆਪ ਹੁੰਦਾ ਬਟ ਠੀਕ ਹੈ ਤੁਸੀਂ ਦੇਖ ਕੇ ਥੋੜ੍ਹਾ ਬਹੁਤ ਤੁਹਾਨੂੰ ਪਤਾ ਲੱਗ ਜਾਂਦਾ ਵੀ ਮੈਂ ਆਹ ਕਰ ਸਕਦਾ ਯਾਰ ਆਹ ਕਿਰਦਾਰ ਜਿਹੜਾ ਹੈ ਵਧੀਆ ਲੱਗ ਰਿਹਾ ਸੋ ਉਹ ਟਰਾਈ ਕਰ ਰਿਹਾ ਓਬਵੀਅਸਲੀ ਮਿਹਨਤ ਤਾਂ ਕਰਨੀ ਪਊਗੀ ਭਾਜੀ ਇਸ ਤੋਂ ਇਲਾਵਾ ਵੀ ਕੁਛ ਚੱਲ ਰਿਹਾ 25-25 50 ਤੋਂ ਇਲਾਵਾ ਵੀ ਕਈ 50 ਤੋਂ ਬਾਅਦ ਮੇਰੀ ਨਾਲ ਹੀ ਅਸੀਂ ਇੱਕ EP ਚੱਲ ਰਹੀ ਹੈ ਮਤਲਬ EP ਐਲਬਮ ਹਾਂਜੀ 5-6 ਗਾਣਿਆਂ ਦੇ ਐਲਬਮ ਕਿਉਂਕਿ EP ਤਾਂ ਮੈਂ ਕਦੀ ਕੀਤੀ ਨਹੀਂ ਉਹ 5-6 ਗਾਣਿਆਂ ਦੀ ਹੁੰਦੀ ਹੈ ਬਟ ਅਸੀਂ 8-9 ਗਾਣਿਆਂ ਦੀ ਐਲਬਮ ਹੀ ਕਰਦੇ ਰਹੇ ਹਾਂ ਅਤੇ ਮੇਰੇ ਕੋਲ ਮੈਟਰ ਥੋੜ੍ਹਾ ਜਿਹਾ ਜ਼ਿਆਦਾ ਹੁੰਦਾ ਹੋ ਸਕਦਾ ਮੈਂ EP ਕਰਾਂ ਹੋ ਸਕਦਾ ਮੈਂ ਐਲਬਮ ਹੀ ਕਰ ਦੇਵਾਂ ਹੁਣ ਕੈਨੇਡਾ ਜਾ ਕੇ ਮੈਂ 2-3 ਵੀਡੀਓ ਪਲਾਨ ਕੀਤੇ ਹੋਏ ਨੇ ਆਲਰੇਡੀ ਅਤੇ ਅਸੀਂ ਉਹੀ ਮਈ ਜੂਨ 'ਚ ਮਤਲਬ ਫਿਲਮ ਤੋਂ ਪਹਿਲਾਂ EP ਮਾਰਕੀਟ 'ਚ ਆ ਜੂਗੀ ਅਤੇ ਜਿੱਦਾਂ ਤੁਸੀਂ ਕਿਹਾ ਵੀ ਫਿਲਮ ਤੋਂ ਪਹਿਲਾਂ EP ਮਾਰਕੀਟ 'ਚ ਆ ਜਾਏਗੀ ਤਾਂ ਇਹ 25-25-50 ਦਾ ਪਹਿਲਾ ਜਿਹੜਾ ਐਪੀਸੋਡ ਹੈ ਲੋਕਾਂ ਨੂੰ ਕਦੋਂ ਤੱਕ ਦੇਖਣ ਨੂੰ ਮਿਲੇਗਾ ਰਾਜਵੀਰ ਉਹਨਾਂ ਨੂੰ ਪਤਾ ਉਹ ਬੈਟਰ ਦੱਸਣਗੇ ਤੁਹਾਨੂੰ ਕਿਉਂਕਿ ਮੈਂ ਤਾਂ ਸ਼ੂਟ ਕਰਕੇ ਚਲੇ ਜਾਣਾ ਉਸ ਤੋਂ ਬਾਅਦ ਫਿਰ ਉਹ ਵੇਖਣਗੇ ਵੀ ਕਿਵੇਂ ਦਾ ਰਿਸਪੋਂਸ ਆਇਆ ਲੋਕਾਂ ਦਾ ਹੈ ਨਾ ਵੀ ਕਿਹੜੇ ਆਪਾਂ ਅਤੇ ਕਿਹੜੇ ਪਲੇਟਫਾਰਮ ਉਹ ਵੀ ਹਾਲੇ ਡਿਸਾਈਡ ਨਹੀਂ ਆ ਡਿਸਾਈਡ ਕਰਾਂਗੇ ਅਸੀਂ ਹਾਂਜੀ ਵੀ ਕਿਹੜੇ ਪਲੇਟਫਾਰਮ ਆਪਾਂ ਦੇਣਾ ਓਬਵੀਅਸਲੀ ਬਹੁਤ ਸਾਰੇ ਪਲੇਟਫਾਰਮ ਕੰਮ ਕਰ ਰਹੇ ਨੇ ਪਰ ਅਸੀਂ ਜਿੱਦਾਂ ਕੰਫਰਟੇਬਲ ਹੋਵਾਂਗੇ ਉਹਨਾਂ ਨਾਲ ਕੰਮ ਕਰਾਂਗੇ ਹੈ ਨਾ ਸੋ ਫਿਰ ਅਸੀਂ ਅਗਲੇ ਜਿਹੜੇ ਐਪੀਸੋਡਸ ਨੇ ਉਹ ਉਦੋਂ ਬਣਾਵਾਂਗੇ ਜਦੋਂ ਲੋਕਾਂ ਵੱਲੋਂ ਹੁੰਗਾਰਾ ਮਿਲੂਗਾ ਅੱਛਾ ਸਾਡੇ ਦਰਸ਼ਕਾਂ ਲਈ ਕੋਈ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ ਦਰਸ਼ਕ ਬਹੁਤ ਸਿਆਣੇ ਨੇ ਭਾਅ ਜੀ ਅਸੀਂ ਤਾਂ ਕੁਛ ਵੀ ਨਹੀਂ ਅਸੀਂ ਤਾਂ ਕੰਮ ਕਰਨ ਵਾਲੇ ਦਿਹਾੜੀਦਾਰ ਬੰਦੇ ਹਾਂ ਦਰਸ਼ਕ ਬਹੁਤ ਸਿਆਣੇ ਨੇ ਅੱਜ ਕੱਲ੍ਹ ਉਹਨਾਂ ਨੂੰ ਅਪੀਲ ਕਰਨ ਦੀ ਲੋੜ ਹੀ ਨਹੀਂ ਉਹਨਾਂ ਨੇ ਜਿਹੜੀ ਚੀਜ਼ ਚੰਗੀ ਹੈ ਉਹਨਾਂ ਨੇ ਪੈਸਾ ਖਰਚ ਕੇ ਦੇਖ ਲੈਣੀ ਹੈ ਜਿਹੜੀ ਚੀਜ਼ ਨਹੀਂ ਚੰਗੀ ਉਹਨਾਂ ਨੇ ਫ੍ਰੀ ਵੀ ਨਹੀਂ ਦੇਖਣੀ ਸੋ ਕਿਉਂਕਿ ਐਂਟਰਟੇਨਮੈਂਟ ਇੱਕ ਇਹੋ ਜਿਹੀ ਚੀਜ਼ ਹੈ ਵੀ ਤੁਹਾਨੂੰ ਥੋੜ੍ਹਾ ਰਿਲੈਕਸ ਫੀਲ ਕਰਾਉਂਦਾ ਆ ਅਤੇ ਜੇ ਤੁਸੀਂ ਮਤਲਬ ਬੋਝ ਹੀ ਪਾਤਾ ਕਿਸੇ 'ਤੇ ਤਾਂ ਉਹ ਕਹਿੰਦਾ ਯਾਰ ਬੰਦ ਕਰੋ ਉਹਨੂੰ ਤਾਂ ਡਿਪਰੈਸ਼ਨ ਆ ਸੋ ਇੰਟਰਟੇਨ ਆਪਾਂ ਕਰਾਂਗੇ ਥਰੂ ਗਾਣੇ ਥਰੂ ਆਪਣੇ ਕੰਟੈਂਟ ਅਤੇ ਲੋਕ ਓਬਵੀਅਸਲੀ ਤੁਹਾਡੇ ਨਾਲ ਜੁੜਨਗੇ ਅਦਰਵਾਈਜ਼ ਵੱਡੇ ਵੱਡੇ ਬਹੁਤ ਵੱਡੇ ਵੱਡੇ ਕਲਾਕਾਰਾਂ ਨੂੰ ਵੀ ਲੋਕਾਂ ਨੇ ਨਿਗਲੈਕਟ ਕੀਤਾ ਹੋਇਆ ਤੁਹਾਨੂੰ ਪਤਾ ਸੋ ਇਸ ਕਰਕੇ ਸਾਡਾ ਕੰਮ ਹੈ ਮਿਹਨਤ ਕਰਨੀ ਲੋਕਾਂ ਦਾ ਕੰਮ ਹੈ ਉਸ ਚੀਜ਼ ਨੂੰ ਜਾਂ ਹਾਂ ਕਹਿਣਾ ਜਾਂ ਨਾ ਕਹਿਣਾ ਉਹਨਾਂ ਨੂੰ ਦੱਸਣ ਦੀ ਲੋੜ ਹੀ ਨਹੀਂ ਆ ਵੀ ਸਿਆਣੇ ਨੇ ਅੱਛਾ ਜਾਂਦੇ ਜਾਂਦੇ ਕੋਈ ਦੋ ਗਾਣੇ ਮੈਂ ਬੋਲ ਗਾਣੇ ਦੇ ਕੋਈ ਦੋ ਬੋਲ ਸੁਣਨ ਨੂੰ ਮਿਲ ਜਾਂਦਾ ਓਕੇ ਉਹ ਗੱਲ ਚੱਲ ਪਈ ਹੈ ਤੋਰਾਂ ਦੀ ਉਹ ਛੁੜ ਗਈ ਹੈ ਮੋਰਾਂ ਦੀ ਫਿਰ ਜ਼ੁਲਫਾਂ ਖਿਲਾਰ ਸਾਨੂੰ ਚਾੜਦੀ ਬੁਖਾਰ ਕਿਹੜੇ ਦਰਜੀ ਤੋਂ ਰੀਝ ਲਵਾਈ ਲੱਗੇ ਨੇਰਾ ਅੱਤ ਗੋਰੀ ਇਹ ਅੱਤ ਗੋਰੀ ਇਹ ਨਹੀਂ ਪਾਇਆ ਸੂਟ ਪਟਿਆਲਾ ਸ਼ਾਹੀ ਥੈਂਕ ਯੂ ਸਰ ਇਹ ਸੀਗੇ ਪ੍ਰੀਤ ਹਰਪਾਲ ਜੀ ਜਿਹੜੇ ਕਿ ਹੁਣ ਤੁਹਾਨੂੰ ਨਏ ਰੂਪ ਵਿੱਚ ਬਹੁਤ ਜਲਦੀ 25-25-50 ਕਰਕੇ ਵੈਬ ਸੀਰੀਜ਼ ਆ ਰਹੀ ਆ ਉਸ 'ਚ ਦੇਖਣ ਨੂੰ ਮਿਲਣਗੇ ਮੈਂ ਦਿਨੇਸ਼ ਗੋਇਲ ਕੈਮਰਾਮੈਨ ਦੀਪਕ ਦੇ ਨਾਲ ਦੈਨਿਕ ਸਵੇਰਾ TV ਲਈ ਚੰਡੀਗੜ੍ਹ ਤੋਂ